ਸਟੇਸ਼ਨ ਬਣਾਇਆ ਇਹਨਾਂ ਨੇ ਵਾਲਿਆਂ ਨੇ। ਸਰ ਇਹ ਕਿਆ ਕਰ ਰਹੇ ਹੋ? ਮੇਰਾ ਨਾਮ ਰਜਿੰਦਰ ਸਿੰਘ ਹੈ ਜੀ। ਕੀ ਮਾਮਲਾ, ਕੀ ਕੰਪਲੇਂਟ ਕੀਤਾ? ਮਾਮਲਾ ਇਹ ਸੀਗਾ ਕਿ ਜਿਹੜੀਆਂ ਬੱਸ ਅੱਡੇ ਦੇ ਬਾਹਰੋਂ ਬੱਸਾਂ ਭਰਦੀਆਂ ਪਈਆਂ ਨੇ, ਯੂਪੀ ਨੂੰ ਜਾ ਰਹੇ ਜਾਂ ਬਿਹਾਰ ਨੂੰ ਜਾ ਰਹੇ, ਇੱਕ ਇੱਕ ਬੱਸ ਦੇ ਵਿੱਚ 100-100 ਸਵਾਰੀ ਬਿਠਾ ਕੇ ਲੈ ਜਾਂਦੇ ਜੀ, ਜਦਕਿ 52 ਸੀਟਾਂ ਦੀ ਅਲਾਊਡ ਨੇ। ਬਿਲਕੁਲ ਨਜਾਇਜ਼ ਹੋ ਰਿਹਾ। ਮੇਰੀ ਰਿਕੁਐਸਟ ਆ ਲੁਧਿਆਣਾ ਪ੍ਰਸ਼ਾਸਨ ਨੂੰ, RTO ਸਾਹਿਬ ਨੂੰ, DT ਸਾਹਿਬ ਨੂੰ ਕਿ ਇਹਨਾਂ 'ਤੇ ਨੱਥ ਪਾਈ ਜਾਵੇ, ਕਿਉਂ ਬਹੁਤ ਜ਼ਿਆਦਾ ਰੈਵਨਿਊ ਦਾ ਨੁਕਸਾਨ ਕਰ ਰਿਹਾ ਪੰਜਾਬ ਗੌਰਮੈਂਟ ਦਾ। ਅਤੇ CM ਸਾਹਿਬ ਨੂੰ ਬੇਨਤੀ ਹੈ ਕਿ ਜਿਹੜੀਆਂ ਨਜਾਇਜ਼ ਬੱਸਾਂ ਨੇ, ਠੀਕ ਹੈ, ਇਹਨਾਂ ਦਾ ਕੋਈ ਪਰਮਿਟ ਨਹੀਂ ਹੈਗਾ, ਕੋਈ ਕਾਗਜ਼ ਨਹੀਂ ਹੈਗੇ, ਜਿਹੜੀਆਂ ਨਜਾਇਜ਼ ਬੱਸਾਂ ਚੱਲ ਰਹੀਆਂ ਜਿਹਨਾਂ ਦੇ ਕਾਗਜ਼ ਨਹੀਂ ਹੈਗੇ ਜਾਂ ਕੋਈ ਪਰਮਿਟ ਨਹੀਂ ਹੈਗਾ, ਇਹ ਬੱਸਾਂ ਬੰਦ ਕੀਤੀਆਂ ਜਾਣ, ਬਾਉਂਡ ਕੀਤੀਆਂ ਜਾਣ, ਇਹ ਤਾਂ ਨਜਾਇਜ਼ ਚਲਾਈ ਜਾਂਦੇ, ਗੁੰਡਾਗਰਦੀ ਕਰ ਰਹੇ ਨੇ, 10-10 ਗੁੰਡੇ ਰੱਖੇ ਨਾਲ ਨਜਾਇਜ਼ ਹੀ। ਜੇ ਕੋਈ ਤੁਹਾਨੂੰ ਕੀ ਤਕਲੀਫ ਹੈ? ਤਕਲੀਫ ਇਹ ਹੀ ਹੈ ਕਿ ਅਸੀਂ ਜਦੋਂ ਉੱਥੋਂ ਲੰਘਦੇ ਹਾਂ, ਉੱਥੇ ਲੰਘਣ ਨੂੰ ਰਾਹ ਹੀ ਨਹੀਂ ਹੁੰਦਾ, ਇਹਨਾਂ ਦੇ ਇੰਨੇ ਬੰਦੇ ਖੜ੍ਹੇ ਹੁੰਦੇ, ਉੱਥੇ ਸਵਾਰੀਆਂ ਇੰਨੀਆਂ ਖੜ੍ਹੀਆਂ ਹੁੰਦੀਆਂ ਨੇ, ਠੀਕ ਹੈ, ਅਤੇ ਜਦੋਂ ਅਸੀਂ ਪੁੱਛੀਦਾ ਤਾਂ ਅੱਗੋਂ ਸਾਨੂੰ ਖਾਣ ਨੂੰ ਪੈਂਦੇ ਨੇ, ਗੁੰਡਾਗਰਦੀ ਕਰਦੇ। DTO ਤੁਸੀਂ ਮਿਲੇ ਕੀ? DTO ਸਾਹਿਬ ਨੇ ਕੀ? DTO ਸਾਹਿਬ ਨੂੰ ਮੈਂ ਦੱਸਤੀ ਸਾਰੀ ਗੱਲ ਪ੍ਰੋਬਲਮ, ਉਹ ਕਹਿੰਦੇ ਅਸੀਂ ਕਾਰਵਾਈ ਜਲਦੀ ਤੋਂ ਜਲਦੀ ਕਰਾਂਗੇ। ਅਤੇ ਮੇਰਾ ਇਹੀ ਬੇਨਤੀ ਹੈ, ਪੰਜਾਬ ਗੌਰਮੈਂਟ ਨੂੰ ਵੀ ਬੇਨਤੀ ਹੈ ਕਿ ਜਿਹੜੀਆਂ ਨਜਾਇਜ਼ ਬੱਸਾਂ ਚੱਲ ਰਹੀਆਂ ਨੇ ਉਹਨੂੰ ਤਰੀਕੇ ਨਾਲ ਆਪਣੀਆਂ ਸਰਕਾਰੀ ਬੱਸਾਂ ਦੇ ਵਿੱਚ ਕਨਵਰਟ ਕਰੋ, ਸਰਕਾਰੀ ਬੱਸਾਂ ਨੂੰ ਫਾਇਦਾ ਹੋਵੇ, ਰੈਵਨਿਊ ਸਰਕਾਰੀ ਬੱਸਾਂ ਲੈਣ, ਪ੍ਰਾਈਵੇਟ ਕਿਉਂ ਲੈ ਰਹੇ ਨੇ? ਠੀਕ ਹੈ, ਨਜਾਇਜ਼ ਜਾ ਰਿਹਾ ਬਿਲਕੁਲ, ਅਤੇ ਬਹੁਤ ਧੱਕਾ ਹੋ ਰਿਹਾ। ਇਹ ਜਿਹੀਆਂ ਬੱਸਾਂ ਜਿਹੜੀਆਂ ਬਿਨਾਂ ਪਰਮਿਟ ਤੋਂ ਚੱਲ ਰਹੀਆਂ, ਬਿਨਾਂ ਕਾਗਜ਼ਾਂ ਤੋਂ ਚੱਲ ਰਹੀਆਂ, ਇਹ ਬਾਉਂਡ ਹੋਣੀ ਚਾਹੀਦੀ। ਪ੍ਰਸ਼ਾਸਨ ਤੋਂ ਕੀ ਮੰਗ ਰੱਖਦੇ? ਪ੍ਰਸ਼ਾਸਨ ਤੋਂ ਮੰਗ ਇਹੀ ਰੱਖਦਾ ਕਿ ਇਹ ਬੱਸਾਂ ਜਿਹੜੀਆਂ ਬੰਦ ਕੀਤੀਆਂ ਜਾਣ, ਠੀਕ ਹੈ, ਨਜਾਇਜ਼ ਚੱਲ ਰਹੀਆਂ। ਸਰ ਕੰਪਲੇਂਟ ਆ ਰਹੀ ਹੈ ਜੋ ਬੱਸ ਸਟੈਂਡ ਲੁਧਿਆਣਾ ਕਾ ਹੈ, ਵਹਾਂ ਪੇ ਨਜਾਇਜ਼ ਬੱਸੇ ਚਲਾਏ ਜਾ ਰਹੇ ਹੈ, ਜੋ ਬੱਸੇ ਯੂਪੀ, ਬਿਹਾਰ ਔਰ ਵੀ ਅਲੱਗ ਅਲੱਗ ਪ੍ਰਦੇਸ਼ੋਂ ਕੇ ਲਈ ਜਾ ਰਹੀ ਹੈ, ਉਹ ਕੈਸੇ ਕੈਸੇ ਬੱਸ ਚੱਲ ਰਹੀ ਹੈ, ਉਨਕੋ ਪਰ ਉਨਕੇ ਪਾਸ ਪਰਮਿਟ ਵਗੈਰਾ ਹੈ ਜਾਂ ਨਹੀਂ ਹੈ? ਦੇਖੋ ਜੀ, ਇਹ ਗੱਲ ਤੁਸੀਂ ਮੇਰੇ ਧਿਆਨ 'ਚ ਲਿਆਂਦੀ ਹੈ, ਸੋ ਇਹਦੇ ਮੁਤਾਬਕ ਅਸੀਂ ਜਿਹੜਾ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜੀ ਹੈ ਚੈਕਿੰਗ ਨੂੰ ਹੋਰ ਅਸੀਂ ਇੰਟੈਂਸੀਫਾਈ ਕਰਾਂਗੇ, ਅਤੇ ਵੈਸੇ ਸਾਡੀ ਚੈਕਿੰਗ ਚੱਲ ਰਹੀ ਹੈ, ਬਟ ਜਿਵੇਂ ਕਿ ਕੁਛ ਲੋਕੇਸ਼ਨਸ ਜਿਹੜੀਆਂ ਤੁਹਾਡੇ ਵੱਲੋਂ ਕੰਪਲੇਂਟ ਦੇ ਵਿੱਚ ਦੱਸੀਆਂ ਗਈਆਂ, ਸੋ ਉਹਨਾਂ ਦੇ ਉੱਤੇ ਅਸੀਂ ਪ੍ਰੋਪਰ ਚੈਕਿੰਗ ਕਰਕੇ ਅਤੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਹੈ, ਜੇ ਉਹਨਾਂ ਦੇ ਕਾਗਜ਼ ਇਨਕੰਪਲੀਟ ਹੋਏ ਤਾਂ ਉਹਨਾਂ ਨੂੰ ਇੰਪਾਊਂਡ ਵੀ ਕਰਾਂਗੇ, ਸਖਤ ਤੋਂ ਸਖਤ ਕਾਰਵਾਈ ਵੀ ਕਰਾਂਗੇ। ਐਜ਼ ਆਫ ਨਾਓ ਸਾਡੇ ਕੋਲ ਇਸ ਰਿਗਾਰਡਿੰਗ ਕੋਈ ਰਿਟਨ ਕੰਪਲੇਂਟ ਨਹੀਂ ਹੈ, ਬਟ ਜਿਵੇਂ ਕਿ ਤੁਹਾਡੇ ਵੱਲੋਂ ਇਹ ਚੀਜ਼ ਵੀ ਸਾਡੇ ਧਿਆਨ 'ਚ ਲਿਆਂਦੀ ਗਈ ਹੈ, ਸੋ ਇਹਦੇ 'ਤੇ ਵੀ ਅਸੀਂ ਜਿਹੜੀ ਇੰਟੈਂਸਿਵਲੀ ਕਾਰਵਾਈ ਕਰਕੇ ਅਤੇ ਇਹਨੂੰ ਵੀ ਅਸੀਂ ਅਮਲ 'ਤੇ ਕਿੱਡੇ ਵਿੱਚ ਲਿਆਵਾਂਗੇ।